सो डियर स्टूडेंट्स, इस तरह की सानू बहुत सारी क्वेरीज आ रही थी कि सर इंग्लिश मीडियम ਦੇ ਵਿੱਚ ਵੀ ਰਿਵੀਜ਼ਨ ਕਰਵਾਓ ਕਲਾਸ 10 ਦੀ। ਤੇ ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਆ ਉਹਦੇ ਵਿੱਚ ਤੁਹਾਨੂੰ ਕੈਮਿਸਟਰੀ ਦਾ ਚੈਪਟਰ 10th ਕਲਾਸ ਦਾ ਮੈਟਲਸ ਐਂਡ ਨਾਨ ਮੈਟਲਸ ਇਨ ਇੰਗਲਿਸ਼ ਮੀਡੀਅਮ ਕਰਵਾਉਣ ਲੱਗੇ ਆ। ਇਹ ਜਿਹੜੇ ਵੀਡੀਓ ਹੈ ਇਹ ਸਿਰਫ 10ਵੀਂ ਕਲਾਸ ਲਈ ਨਹੀਂ 10th ਕਲਾਸ ਲਈ ਹੀ ਨਹੀਂ ਜ਼ਰੂਰੀ। ਇਹ ਜਿਹੜੀ ਵੀਡੀਓ ਹੈ ਇਹ ਆਪਣੇ pstet ਐਸਪੀਰੈਂਟਸ ਤੇ ctet ਦੇ ਐਸਪੀਰੈਂਟਸ ਨੂੰ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਇਹੀ ਸਾਰਾ ਜਿਹੜਾ ਸਿਲੇਬਸ ਹੈ ਉਹਨਾਂ ਨੂੰ ਵੀ ਆਏਗਾ। ਸੋ ਇਸ ਵੀਡੀਓ ਨੂੰ ਚੰਗੀ ਤਰ੍ਹਾਂ ਦੇਖੋ ਤੇ ਸਾਡੇ ਚੈਨਲ शिक्षामंजिल ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਜਿਹੜੀ ਅੱਜ ਅਸੀਂ ਰਿਵੀਜ਼ਨ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ ਬਹੁਤ ਹੀ ਈਜ਼ੀ ਐਂਡ ਸਿੰਪਲੀਫਾਈਡ ਮਟੀਰੀਅਲ ਦੇ ਨਾਲ ਜਿਹਨੂੰ ਤੁਸੀਂ ਕੁਇਕਲੀ ਇੱਕ ਚੈਪਟਰ ਜਿਹੜਾ 5 ਜਾਂ 10 ਮਿੰਟ ਦੇ ਵਿੱਚ ਤੁਸੀਂ ਰਿਵਾਈਜ਼ ਕਰ ਲਓਗੇ। ਸੋ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਦੇਖੋ, ਚੰਗੀ ਤਰ੍ਹਾਂ ਦੇਖੋ, ਸਕਰੀਨਸ਼ਾਟ ਲੈ ਸਕਦੇ ਹੋ ਜਿੱਥੇ ਤੁਹਾਨੂੰ ਲੋੜ ਪਵੇ ਅਤੇ ਜਿਹੜੀ ਤੁਹਾਨੂੰ ਕੋਈ ਡਾਊਟਸ ਹੈ ਉਹ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲੇ ਪਹੁੰਚ ਸਕੇ। तो आओ शुरू करते हाँ चैप्टर मैटल्स एंड नॉन मैटल्स केमिस्ट्री फॉर 10th क्लास। ਤੁਹਾਡੇ ਬੋਰਡ ਐਗਜ਼ਾਮਸ ਆਉਣ ਵਾਲੇ ਆ ਉਹਨਾਂ ਦੀ ਰਿਵੀਜ਼ਨ ਲਈ ਅਤੇ ਮੈਂ ਜਿਵੇਂ ਹੀ ਦੱਸਿਆ ਕਿ ctet ਤੇ pstet ਦੇ ਸਾਰੇ ਐਸਪੀਰੈਂਟਸ ਜਿਹੜੇ ਇੱਥੋਂ ਤਿਆਰੀ ਕਰ ਸਕਦੇ ਆ। ਸੋ ਸਭ ਤੋਂ ਪਹਿਲੇ ਹੈ ਸਾਡਾ ਮੈਟਲਸ ਐਂਡ ਨॉन ਮੈਟਲਸ। ਹਾਂਜੀ, ਸਭ ਤੋਂ ਪਹਿਲੇ ਅਸੀਂ ਕਰਨ ਲੱਗੇ ਆ ਕਿ ਮੈਟਲਸ ਐਂਡ ਨॉन ਮੈਟਲਸ ਵਾਲਾ ਜਿਹੜਾ ਚੈਪਟਰ ਹੈ ਨਾ ਉਹਦੇ ਵਿੱਚੋਂ ਤੁਹਾਨੂੰ 5 ਮਾਰਕਸ ਦਾ ਕੁਐਸਚਨ ਤਾਂ ਆਉਣਾ ਹੀ ਆਉਣਾ। ਤੁਹਾਨੂੰ ਪਤਾ 3 ਚੈਪਟਰ ਹੁੰਦੇ ਆ ਤੁਹਾਡੇ, ਇੱਕ ਇਲੈਕਟ੍ਰਿਸਿਟੀ, ਮੈਟਲਸ ਐਂਡ ਨॉन ਮੈਟਲਸ ਤੇ ਰੀਪਰੋਡਕਸ਼ਨ ਵਾਲਾ ਜਿਹੜਾ ਚੈਪਟਰ ਹੈ ਜੀਵ ਪ੍ਰਜਨਨ ਕਿਵੇਂ ਕਰਦੇ ਹਨ, ਠੀਕ ਹੈ, ਹਾਊ ਡੂ ਆਰਗੇਨਿਜ਼ਮਸ ਰੀਪਰੋਡਿਊਸ। ਇਹਨਾਂ ਵਿੱਚ ਤੁਹਾਨੂੰ ਜਿਹੜੇ 5 ਮਾਰਕਸ ਦਾ ਜਿਹੜਾ ਕੁਐਸਚਨ ਤਾਂ ਆਉਣਾ ਹੀ ਆਉਣਾ। ਅਸੀਂ ਉਹਦੇ ਅਕੋਰਡਿੰਗ ਵੀ ਤਿਆਰੀ ਕਰਨੀ ਹੈ ਔਰ ਨਾਲ ਦੇ ਨਾਲ ਤੁਹਾਡੀ ਰਿਵੀਜ਼ਨ ਹੈ ਉਹ ਐਗਜ਼ਾਮ ਦੇਣ ਵਾਲੇ ਐਸਪੀਰੈਂਟਸ ਦੀ ਜਿਹੜੇ ਕਿ ਅੱਗੇ ਜਾ ਕੇ ਟੀਚਰ ਐਲੀਜੀਬਿਲਿਟੀ ਟੈਸਟ ਜਿਹੜਾ ਉਹ ਕਲੀਅਰ ਕਰਨਾ ਚਾਹੁੰਦੇ ਆ। ਤਾਂ ਸਭ ਤੋਂ ਪਹਿਲੇ ਅਸੀਂ ਕਰਨ ਲੱਗੇ ਆਰਾਮ ਨਾਲ ਸੁਣੋ, ਸਭ ਕੁਝ ਸਮਝਾਵਾਂਗਾ। Everything around us is made up of different elements। ਕਹਿੰਦਾ ਕਿ ਸਾਡੇ ਸਾਰਾ ਕੁਝ ਅਰਾਊਂਡ ਜਿਹੜੇ ਡਿਫਰੈਂਟ ਐਲੀਮੈਂਟਸ ਨਾਲ ਬਣਿਆ ਹੋਇਆ ਹੈ। These elements can be classified into metals and non-metals on the basis of their properties। ਸੋ ਜਿੰਨੇ ਵੀ ਐਲੀਮੈਂਟਸ ਸਾਨੂੰ ਮਿਲਦੇ ਨੇ ਉਹਨਾਂ ਨੂੰ ਅਸੀਂ ਉਹਨਾਂ ਦੀ ਪ੍ਰੋਪਰਟੀਜ਼ ਦੇ ਅਕੋਰਡਿੰਗ ਮੈਟਲਸ ਜਾਂ ਨਾਨ ਮੈਟਲਸ ਦੇ ਵਿੱਚ ਕਲਾਸੀਫਾਈ ਕਰ ਦਿੰਦੇ ਹਾਂ। A few elements have properties common of both metals and non-metals। These are called metalloids। ਸੋ ਜਿਨ੍ਹਾਂ ਦੇ ਵਿੱਚ ਮੈਟਲਸ ਤੇ ਨਾਨ ਮੈਟਲਸ ਦੋਨਾਂ ਦੀ ਪ੍ਰੋਪਰਟੀਜ਼ ਹੁੰਦੀਆਂ ਉਹਨਾਂ ਨੂੰ ਅਸੀਂ metalloids करने आगे ਅਸੀਂ ਇਹਨਾਂ ਦੇ ਐਗਜ਼ਾਮਪਲ ਕਰਨ ਲੱਗੇ ਹਾਂ। ਸੋ ਵਾਟ ਆਰ ਮੈਟਲਸ? ਮੈਟਲਸ ਆਰ ਦੋਜ਼ ਐਲੀਮੈਂਟਸ ਵਿਚ ਆਰ ਹਾਰਡ, ਹਾਂਜੀ ਹਾਰਡ ਹੁੰਦੇ ਨੇ, ਲਸਟਰਸ ਹੁੰਦੇ ਮਤਲਬ ਚਮਕ ਹੁੰਦੀ ਹੈ, ਮੈਲੀਏਬਲ, ਦੇ ਕੈਨ beaten to make sheets, and ductile, they can stretch to make wires, and they are good conductor of heat and electricity। ਤੁਹਾਨੂੰ ਪਤਾ ਹੈ ਮੈਟਲਸ ਦੀਆਂ ਸਾਰੀ ਪ੍ਰੋਪਰਟੀਜ਼ ਹੈ ਅਸੀਂ ਕਰ ਚੁੱਕੇ ਹਾਂ, ਇਸ ਲਈ ਅਸੀਂ ਫਟਾਫਟ ਰਿਵਾਈਜ਼ ਕਰਾਂਗੇ ਕਿ ਦੇ ਆਰ ਹਾਰਡ, ਚਮਕਦਾਰ ਹੁੰਦੇ ਆ, ਉਹਨਾਂ ਦੀ ਅਸੀਂ ਚਾਦਰਾਂ ਬਣਾ ਸਕਦੇ ਹਾਂ, ਉਹਨਾਂ ਨਾਲ ਅਸੀਂ ਤਾਰਾਂ ਬਣਾ ਸਕਦੇ ਹਾਂ। ਦੇ ਆਰ ਦ ਗੁੱਡ ਕੰਡਕਟਰ ਆਫ ਹੀਟ ਐਂਡ ਇਲੈਕਟ੍ਰਿਸਿਟੀ। ਐਗਜ਼ਾਮਪਲ ਕੀ ਨੇ? ਆਇਰਨ, ਕਾਪਰ, ਐਲੂਮੀਨੀਅਮ ਹੈ, ਗੋਲਡ ਹੈ, ਸਿਲਵਰ ਹੈ, ਸੋਡੀਅਮ, ਪੋਟੈਸ਼ੀਅਮ, ਪਲੈਟੀਨਮ। ਤੁਸੀਂ ਆਪਣੇ ਇਰਦ ਗਿਰਦ ਵੀ ਦੇਖਦੇ ਹੋ, ਸਾਰੀ ਧਾਤਾਂ ਦੀ ਤੁਸੀਂ ਜਿਹੜੀ ਐਗਜ਼ਾਮਪਲ ਇਹਦੇ ਵਿੱਚ ਦੇ ਸਕਦੇ ਹੋ। ਨੈਕਸਟ ਹੈ ਨਾਨ ਮੈਟਲਸ। ਨਾਨ ਮੈਟਲਸ ਆਰ ਦੋਜ਼ ਐਲੀਮੈਂਟਸ ਵਿਚ ਡੂ ਨਾਟ ਪੋਸੈਸ ਲਸਟਰ। ਉਹਨਾਂ 'ਚ ਚਮਕ ਨਹੀਂ ਹੁੰਦੀ ਐਂਡ ਦੇ ਆਰ ਨਾਟ ਮੈਲੀਏਬਲ। ਨਾ ਹੀ ਉਹਨਾਂ ਦੀ ਅਸੀਂ ਚਾਦਰਾਂ ਬਣਾ ਸਕਦੇ ਹਾਂ ਤੇ ਨਾ ਹੀ ਉਹਨਾਂ ਦੀ ਅਸੀਂ ਤਾਰਾਂ ਬਣਾ ਸਕਦੇ ਹਾਂ। ਦੈਟ ਇਜ਼ ਦੇ ਆਰ ਨਾਟ ਡਕਟਾਈਲ ਬਟ ਆਰ ਬ੍ਰਿਟਲ। ਬ੍ਰਿਟਲ ਮਤਲਬ ਜਿਹੜੀ ਆਸਾਨੀ ਨਾਲ ਟੁੱਟ ਜਾਂਦੀਆਂ ਨੇ। ਐਂਡ ਆਰ ਬੈਡ ਕੰਡਕਟਰ ਆਫ ਹੀਟ ਐਂਡ ਇਲੈਕਟ੍ਰਿਸਿਟੀ। ਉਹਨਾਂ ਦੇ ਵਿੱਚੋਂ ਨਾ ਤਾਂ ਹੀਟ ਲੰਘਦੀ ਹੈ ਨਾ ਹੀ ਇਲੈਕਟ੍ਰਿਸਿਟੀ ਲੰਘਦੀ ਹੈ। ਐਗਜ਼ਾਮਪਲ ਕੀ ਨੇ? ਕਾਰਬਨ, ਹਾਈਡਰੋਜਨ, ਆਕਸੀਜਨ, ਨਾਈਟ੍ਰੋਜਨ, ਕਲੋਰੀਨ, ਬ੍ਰੋਮੀਨ ਐਂਡ ਐਕਸੈਟਰਾ। ਐਂਡ ਵਾਟ ਆਰ ਮੈਟਲॉइड्स? ਮੈਟਲॉइड्स ਆਰ ਦੋਜ਼ ਐਲੀਮੈਂਟਸ ਵਿਚ ਹੈਵ ਪ੍ਰੋਪਰਟੀਜ਼ ਆਫ ਬੋਥ। ਜਿਨ੍ਹਾਂ ਦੇ ਵਿੱਚ ਦੋਨੋਂ ਮੈਟਲਸ ਤੇ ਨਾਨ ਮੈਟਲਸ ਦੀ ਪ੍ਰੋਪਰਟੀਜ਼ ਹੋਏਗੀ ਉਹਨਾਂ ਨੂੰ ਅਸੀਂ ਮੈਟਲॉइड्स ਕਹਿੰਦੇ ਆ। ਸੋ ਜਨਰਲੀ ਅਗਰ ਇਹਦੇ ਵਿੱਚ ਤੁਹਾਨੂੰ ਕੋਈ ਕੁਐਸਚਨ ਆਇਆ ਤਾਂ ਆਇਆ ਆਏਗਾ ਉਹ ਰਾਈਟ ਦ ਡਿਫਰੈਂਸ, ਰਾਈਟ ਦ ਡਿਫਰੈਂਸ ਬਿਟਵੀਨ ਦ ਮੈਟਲਸ ਐਂਡ ਨਾਨ ਮੈਟਲਸ, ਠੀਕ ਹੈ। ਸੋ ਜਿਹੜੇ ਮੈਟਲॉइड्स ਹੁੰਦੇ ਨੇ ਜਿਹਦੇ ਵਿੱਚ ਦੋਨਾਂ ਦੀ ਪ੍ਰੋਪਰਟੀਜ਼ ਹੁੰਦੀਆਂ ਉਹਨਾਂ ਦੇ ਐਗਜ਼ਾਮਪਲ ਯਾਦ ਕਰ ਲਓ। MCQs 'ਚ ਵੀ ਤੁਹਾਨੂੰ ਆ ਸਕਦੇ ਨੇ। ਹਾਂਜੀ, ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਪਲੱਸ cbse ਦੋਨੋਂ ਬੋਰਡ ਦੇ ਲਈ ਜਿਹੜੀ ਆ ਰਿਵਾਈਜ਼ਨ ਕਰਾ ਰਹੇ ਆ। ਇਸ ਲਈ 4 ਕੈਟੇਗਰੀ ਨੂੰ ਇਹਦਾ ਫਾਇਦਾ ਹੈ। ਇੱਕ ਤਾਂ cbse ਵਾਲੇ ਬੱਚਿਆਂ ਨੂੰ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵਾਲੇ ਬੱਚਿਆਂ ਨੂੰ, ਇੰਗਲਿਸ਼ ਮੀਡੀਅਮ ਵਾਲਿਆਂ ਨੂੰ, ਉਸ ਤੋਂ ਬਾਅਦ ਜਿਹੜੇ ctet ਦੇ ਐਸਪੀਰੈਂਟਸ ਨੇ ਤੇ ਜਿਹੜੇ ptet ਦੇ ਐਸਪੀਰੈਂਟਸ ਨੇ ਉਹਨਾਂ ਨੂੰ ਸਾਰਿਆਂ ਨੂੰ ਇਸ ਨੋਟਸ ਦਾ ਜਿਹੜਾ ਫਾਇਦਾ ਇਸ ਲਈ ਸਾਰੇ ਹੀ ਵੀਡੀਓ ਦੇਖ ਸਕਦੇ ਨੇ। So silicon, germanium, antimony are metalloids which have both properties of metals and non-metals। तो जनरली मैं ਨਾਲ ਤੁਹਾਨੂੰ ਦੱਸੀ ਜਾ ਰਹੀ ਹਾਂ ਕਿ ਕੁਐਸਚਨ ਤੁਹਾਨੂੰ ਕਿਸ ਤਰ੍ਹਾਂ ਦਾ ਐਗਜ਼ਾਮ 'ਚ ਪੁੱਛ ਸਕਦੇ ਆ। ਹਾਂਜੀ, ਜਿਹੜੇ MCQs ਆਉਂਦੇ ਨੇ ਪਹਿਲੇ ਉਹਨਾਂ ਵਿੱਚ ਜ਼ਰੂਰ ਇਹਨਾਂ ਦੀ ਐਗਜ਼ਾਮਪਲਸ ਜਿਹੜੀਆਂ ਦੇ ਕੇ ਪੁੱਛ ਸਕਦੇ ਆ ਕਿ ਇਹਨਾਂ ਵਿੱਚੋਂ ਮੈਟਲॉइड ਕਿਹੜਾ ਹੈ। ਚਲਿਏ ਅੱਗੇ। ਹਾਂਜੀ, ਨੈਕਸਟ ਹੈ ਇੰਪੋਰਟੈਂਸ ਕੀ ਨੇ? ਇੰਪੋਰਟੈਂਸ ਐਂਡ ਯੂਜ਼ਸ ਆਫ ਮੈਟਲਸ ਕੀ ਹੈ? ਮੈਟਲਸ ਆਰ ਯੂਜ਼ਡ ਇਨ ਦ ਕੰਸਟਰਕਸ਼ਨ ਆਫ ਬਿਲਡਿੰਗਸ ਐਂਡ ਬ੍ਰਿਜਿਸ। ਤੁਹਾਨੂੰ ਪਤਾ ਹੈ ਬਿਲਡਿੰਗਸ ਬਣਾਉਣ ਲਈ
ब्रिज बनाने ਲਈ ਮੈਟਲਸ ਜਿਹੜੀਆਂ ਯੂਜ਼ ਕੀਤੀਆਂ ਜਾਂਦੀਆਂ ਐਂਡ ਦੇ ਆਰ ਯੂਜ਼ਡ ਇਨ ਮੇਕਿੰਗ coins ਐਂਡ ਜੁਐਲਰੀ, ਜਿੱਦਾਂ ਸੋਨੇ ਦੀ ਜੁਐਲਰੀ, ਚਾਂਦੀ ਦੀ ਜੁਐਲਰੀ, ਪਲੈਟੀਨਮ ਦੀ ਜੁਐਲਰੀ ਬਣ ਰਹੀ ਹੈ, coins ਬਣ ਰਹੇ ਆ। ਸੋ ਮੈਟਲਸ ਆਰ ਯੂਜ਼ਡ ਇਨ ਦਾ ਮੈਨੂਫੈਕਚਰ ਆਫ ਮਸ਼ੀਨ ਪਾਰਟਸ, ਕਈ ਮਸ਼ੀਨ ਪਾਰਟਸ ਬਣਾਏ ਜਾਂਦੇ ਨੇ, ਐਰੋਪਲੇਨਸ, ਟ੍ਰੇਨਸ, ਸ਼ਿਪਸ ਦੇ ਪਾਰਟਸ ਜਿਹੜੇ ਉਹ ਬਣਾਏ ਜਾਂਦੇ ਨੇ। ਸੋ ਜਿਹੜੇ ਇਹਨਾਂ ਦੇ ਵਿੱਚੋਂ ਜਿਹੜਾ ਕੁਐਸਚਨ ਹੈ ਉਹ ਤੁਹਾਨੂੰ MCQ ਦੀ ਫਾਰਮ 'ਚ ਜ਼ਰੂਰ ਆ ਸਕਦਾ ਹੈ। ਨੈਕਸਟ ਹੈ ਇੰਪੋਰਟੈਂਸ ਐਂਡ ਯੂਜ਼ਸ ਆਫ ਨੋਨ ਮੈਟਲਸ। ਜਿਸ ਤਰ੍ਹਾਂ ਅਸੀਂ ਮੈਟਲਸ ਦੀ ਇੰਪੋਰਟੈਂਸ ਦੇਖੀ, ਉਸੇ ਤਰ੍ਹਾਂ ਅਸੀਂ ਨੋਨ ਮੈਟਲਸ ਦੀ ਵੀ ਇੰਪੋਰਟੈਂਸ ਦੇਖ ਲੈਂਦੇ ਹਾਂ। ਹੁਣ ਤੁਹਾਨੂੰ ਪਤਾ ਹੈ ਨੋਨ ਮੈਟਲਸ ਕਿਤੇ ਜਿੱਦਾਂ ਆਕਸੀਜਨ, ਨਾਈਟ੍ਰੋਜਨ, ਕਾਰਬਨ, ਸਲਫਰ, ਹਾਈਡਰੋਜਨ, ਤੁਹਾਨੂੰ ਪਤਾ ਹੈ ਕਿੱਥੇ ਕਿੱਥੇ ਯੂਜ਼ ਹੁੰਦੀ ਹੈ। ਸੋ ਆਕਸੀਜਨ ਇਜ਼ ਵੈਰੀ ਇੰਪੋਰਟੈਂਟ ਫॉर द ਐਗਜ਼ਿਸਟੈਂਸ ਆਫ ਲਾਈਫ। ਸਾਨੂੰ ਪਤਾ ਆਕਸੀਜਨ ਤਾਂ ਹੈ ਹੀ ਗੈਸ ਬਹੁਤ ਇੰਪੋਰਟੈਂਟ ਹੈ। ਕਿੱਦਾਂ? ਕਿਉਂਕਿ ਉਹ ਸਾਡੀ ਰੈਸਪੀਰੇਸ਼ਨ ਦਾ ਮੇਨ ਪਾਰਟ ਹੈ ਐਂਡ ਆਲਸੋ ਐਸੈਂਸ਼ੀਅਲ ਫॉर द ਕੰਬਸ਼ਨ ਰਿਐਕਸ਼ਨ। ਅਗਰ ਆਕਸੀਜਨ ਨਾ ਹੋਵੇ ਐਟਮੋਸਫੇਅਰ 'ਚ, ਤੇ ਜਿਹੜੀ ਕੰਬਸ਼ਨ ਰਿਐਕਸ਼ਨ ਜਿਹੜੀ ਉਹ ਨਹੀਂ ਹੋ ਸਕਦੀ, ਬਿਕੋਜ਼ ਕਿਸੇ ਵੀ ਚੀਜ਼ ਨੂੰ ਜਲਾਉਣਾ ਹੈ ਤਾਂ ਸਾਨੂੰ ਆਕਸੀਜਨ ਜਿਹੜੀ ਉਹ ਚਾਹੀਦੀ ਹੈ। ਦੂਸਰਾ ਆ ਗਿਆ ਨਾਈਟ੍ਰੋਜਨ। ਨਾਈਟ੍ਰੋਜਨ ਇਜ਼ ਯੂਜ਼ਡ ਇਨ ਦ ਮੈਨੂਫੈਕਚਰ ਆਫ ਅਮੋਨੀਆ। ਅਮੋਨੀਆ ਮੇਨ ਕੰਪਾਊਂਡ ਹੈ ਆਪਣੇ ਲੈਬ ਦੇ ਵਿੱਚ। ਨਾਈਟ੍ਰਿਕ ਐਸਿਡ ਬਣਾਉਣ ਲਈ ਫਰਟੀਲਾਈਜ਼ਰਸ 'ਚ ਯੂਜ਼ ਹੁੰਦਾ ਨਾਈਟ੍ਰੋਜਨ। ਜਿੰਨੇ ਵੀ ਫਰਟੀਲਾਈਜ਼ਰ ਦੇ ਯੂਰੀਆ, ਉਹਨਾਂ ਦੇ ਵਿੱਚ ਜਿਹੜਾ ਮੇਨ ਕੰਪੋਨੈਂਟ ਹੈ ਦੈਟ ਇਜ਼ ਨਾਈਟ੍ਰੋਜਨ। ਐਂਡ ਵੀ ਨੋ ਕਿ ਪਲਾਂਟਸ ਨੂੰ ਜਿਹੜਾ ਨਾਈਟ੍ਰੋਜਨ ਜਿਹੜਾ ਉਹ ਚਾਹੀਦਾ ਹੈ ਆਪਣੀ ਗਰੋਥ ਲਈ, ਠੀਕ ਹੈ। ਐਂਡ ਇਟ ਇਜ਼ ਆਲਸੋ ਯੂਜ਼ਡ ਇਨ ਦ ਪ੍ਰੀਜ਼ਰਵੇਸ਼ਨ ਆਫ ਫੂਡ। ਤੇ ਨਾਈਟ੍ਰੋਜਨ ਜਿੱਦਾਂ ਅਸੀਂ ਹਾਂਜੀ 10th ਕਲਾਸ ਵਿੱਚ CC ਚੈਪਟਰ ਦੇ ਵਿੱਚ ਵੀ ਪੜ੍ਹਦੇ ਹਾਂ ਕਿ ਜਿਹੜੇ ਚਿਪਸ ਦੇ ਪੈਕੇਟ ਹੁੰਦੇ ਆ ਉਹਨਾਂ ਦੇ ਵਿੱਚ ਨਾਈਟ੍ਰੋਜਨ ਗੈਸ ਕਿਉਂ ਭਰੀ ਹੁੰਦੀ ਹੈ? ਕਿਉਂ? ਕਿਉਂਕਿ ਜਿਹੜੀ ਨਾਈਟ੍ਰੋਜਨ ਹੈ ਉਹ ਆਕਸੀਕਰਨ ਨਹੀਂ ਹੋਣ ਦਿੰਦੀ, ਆਕਸੀਡੇਸ਼ਨ ਨਹੀਂ ਹੋਣ ਦਿੰਦੀ ਚਿਪਸ ਦਾ। ਕਿਉਂਕਿ ਕਿਸੇ ਵੀ ਚੀਜ਼ ਦਾ ਜਦੋਂ ਆਕਸੀਡੇਸ਼ਨ ਹੋਣਾ ਸ਼ੁਰੂ ਹੋ ਜਾਂਦਾ ਹੈ ਤਾਂ ਉਹ ਕੀ ਹੋ ਜਾਂਦੀ ਹੈ? ਖਰਾਬ ਹੋਣਾ ਸ਼ੁਰੂ ਹੋ ਜਾਂਦੀ ਹੈ। ਇਸ ਲਈ ਉਹਨਾਂ ਦੇ ਚਿਪਸ ਦੇ ਪੈਕਟਾਂ ਦੇ ਵਿੱਚ ਕੀ ਭਰੀ ਹੁੰਦੀ ਹੈ? ਨਾਈਟ੍ਰੋਜਨ। ਇਸ ਲਈ ਨਾਈਟ੍ਰੋਜਨ ਜਿਹੜੀ ਉਹ ਕੀ ਹੈ? ਪ੍ਰੀਜ਼ਰਵੇਸ਼ਨ ਆਫ ਫੂਡ ਲਈ ਵੀ ਜ਼ਰੂਰੀ ਹੈ। ਥਰਡ ਆ ਗਿਆ ਕਾਰਬਨ। Carbon is one of the important known metal because all the life on the earth is made up of carbon compounds। ਸਾਨੂੰ ਪਤਾ ਸਾਡੇ ਅਸੀਂ ਕਾਰਬਨ ਐਂਡ ਇਟਸ ਕੰਪਾਊਂਡਸ 'ਚ ਪੜ੍ਹਿਆ ਹੋਇਆ ਕਿ ਸਾਡੇ ਆਲੇ ਦੁਆਲੇ ਝਾੜ 'ਚ ਫਿਰ ਕਾਰਬਨ ਯੌਗਿਕਾਂ ਦੀ ਜਿਹੜੀ ਬਹੁਤ ਵੱਡੀ ਮਾਤਰਾ ਹੈ। ਸੋ ਕਾਰਬਨ ਇਜ਼ the main element, so in the form of graphite and it is used as electrodes in electrolytic cell। ਜਿੰਨੇ ਵੀ electrolytic cell ਨੇ ਉਹਨਾਂ ਦੇ ਵਿੱਚ ਜਿਹੜੇ electrodes ਆ ਉਹ ਕਿਹੜਾ ਬਣਿਆ ਹੋਇਆ? graphite ਦਾ। and graphite is the form of carbon, ਠੀਕ ਹੈ। ਐਂਡ ਡਰਾਈ ਸੈਲਸ ਜਿੰਨੇ ਵੀ ਅਸੀਂ ਘਰਾਂ 'ਚ ਯੂਜ਼ ਕਰਦੇ ਹਾਂ, ਡਰਾਈ ਸੈਲਸ ਤੁਸੀਂ ਸਾਰਿਆਂ ਨੇ ਦੇਖਿਆ। ਡਰਾਈ ਸੈਲ ਜਿੱਦਾਂ ਰਿਮੋਟ ਦੇ ਵਿੱਚ ਹੈ, ਜਿੱਥੇ ਜਿੱਥੇ ਵੀ ਅਸੀਂ ਬੈਟਰੀ 'ਚ ਲਗਾਉਂਦੇ ਹਾਂ ਡਰਾਈ ਸੈਲ, ਉਹਦੇ ਵਿੱਚ ਕੀ ਹੈ? ਇਲੈਕਟ੍ਰੋਡਸ। ਔਰ ਇਲੈਕਟ੍ਰੋਡਸ ਕਿਹਦੇ ਬਣੇ ਹੋਏ ਆ? ਕਾਰਬਨ ਦੇ, ਇਨ ਦਾ ਫਾਰਮ ਆਫ ਗ੍ਰੇਫਾਈਟ, ਬਿਕੋਜ਼ ਗ੍ਰੇਫਾਈਟ ਇਜ਼ ਦ ਗੁੱਡ ਕੰਡਕਟਰ ਆਫ ਇਲੈਕਟ੍ਰਿਸਿਟੀ। ਉਸ ਤੋਂ ਬਾਅਦ ਆ ਗਿਆ ਸਲਫਰ। ਸਲਫਰ ਦੀ ਜਿਹੜੀ ਯੂਜ਼ ਹੈ, ਇਟ ਇਜ਼ ਯੂਜ਼ ਐਜ਼ ਅ ਫੰਜੀਸਾਈਡ ਐਂਡ ਇਟ ਇਜ਼ ਯੂਜ਼ ਫॉर ਮੇਕਿੰਗ ਗਨ ਪਾਊਡਰ। ਹਾਂਜੀ ਜੀ, ਗਨ ਪਾਊਡਰ ਬਣਾਉਣ ਲਈ ਜਿਹੜੇ ਐਂਡ ਐਜ਼ ਅ ਫੰਜੀਸਾਈਡ, ਫੰਗਸ ਨੂੰ ਰਿਮੂਵ ਕਰਨ ਲਈ ਜਿਹੜੇ ਉਹ ਸਲਫਰ ਜਿਹੜੇ ਉਹ ਯੂਜ਼ ਹੁੰਦੀ ਹੈ। ਐਂਡ ਹਾਈਡਰੋਜਨ ਇਜ਼ ਯੂਜ਼ ਇਨ ਦਾ ਹਾਈਡਰੋਜਨੇਸ਼ਨ ਆਫ ਆਇਲਸ ਟੂ ਮੇਕ ਘੀ। ਇਹ ਵੀ ਤੁਹਾਡਾ ਇੱਕ ਕੁਐਸਚਨ ਆ ਜਾਂਦਾ ਹੁੰਦਾ 3 ਮਾਰਕਸ ਦੇ ਵਿੱਚ। ਵਾਟ ਇਜ਼ ਦਾ ਹਾਈਡਰੋਜਨੇਸ਼ਨ ਆਫ ਆਇਲਸ? ਗਿਵ ਐਗਜ਼ਾਮਪਲਸ ਐਂਡ ਗਿਵ ਰਿਐਕਸ਼ਨ। ਸੋ ਇਹਦੇ ਵਿੱਚ ਕੀ ਅਸੀਂ ਕਰਨਾ ਹੈ? ਸੋ ਹਾਈਡਰੋਜਨ ਜਿਹੜੀ ਹੈ ਉਹਦੇ ਵਿੱਚ ਐਡੀਸ਼ਨ ਕਰਦੇ ਹਾਂ ਅਸੀਂ ਹਾਈਡਰੋਜਨ ਦੀ ਫਰੋਮ ਦਾ ਆਇਲ ਟੂ ਘੀ ਬਣਾਉਣ ਲਈ ਵਨਸਪਤੀ, ਇਸ ਲਈ ਜਿਹੜੀ ਹੈ ਵੀ ਜ਼ਰੂਰੀ ਹੈ। ਸੋ ਸਾਰਾ ਕੁਝ ਜੋ ਅਸੀਂ ਚੈਪਟਰ ਦੇ ਵਿੱਚ ਮੈਟਲਸ ਐਂਡ ਨੋਨ ਮੈਟਲਸ ਦੇ ਚੈਪਟਰ 'ਚ ਟੌਪਿਕ ਪੜ੍ਹਦੇ ਹਾਂ ਉਹ ਸਾਰੇ ਹੀ ਇਹਦੇ ਐਗਜ਼ਾਮਪਲਸ। ਨੈਕਸਟ ਆ ਗਿਆ ਮੈਟਲੋਇਡਸ। ਵੀ ਅਸੀਂ ਪੜ੍ਹੇ ਸੀ ਵਾਟ ਆਰ ਦਾ ਯੂਜ਼ਸ ਆਫ ਮੈਟਲੋਇਡਸ। ਸਿਲੀਕਨ ਐਂਡ ਜਰਮੇਨੀਅਮ ਆਰ ਯੂਜ਼ਡ ਐਜ਼ ਅ ਸੈਮੀ ਕੰਡਕਟਰਸ। ਹੁਣ ਜਿਹੜੇ ਇਸ ਤਰ੍ਹਾਂ ਦੇ ਮੈਟਲੋਇਡਸ ਹੁੰਦੇ ਉਹ ਸਾਰੇ ਸੈਮੀ ਕੰਡਕਟਰ ਦੇ ਤੌਰ ਤੇ ਵਰਤੇ ਜਾਂਦੇ ਹਨ ਇਨ ਦਾ ਮੈਨੂਫੈਕਚਰ ਆਫ ਇਲੈਕਟ੍ਰੋਨਿਕ ਚਿਪਸ। ਜਿੱਥੇ ਜਿੱਥੇ ਵੀ ਇਲੈਕਟ੍ਰੋਨਿਕ ਚਿਪਸ ਹੈ ਉੱਥੇ ਜਿਹੜੇ ਸੈਮੀ ਕੰਡਕਟਰ ਲੱਗਦੇ ਨੇ, ਜਿੱਦਾਂ ਕਿ ਸਾਡੇ ਸੋਲਰ ਸੈੱਲ ਸਾਰੇ ਸਕੂਲਸ ਵਿੱਚ ਲੱਗੇ ਹੋਏ ਆ, ਉਹ ਸੋਲਰ ਸੈੱਲਸ ਵੀ ਕਿਹੜੇ ਬਣੇ ਆ? ਸੈਮੀ ਕੰਡਕਟਰਸ ਦੇ। ਸੋ ਉਹਨਾਂ ਦੇ ਜਿਹੜੇ ਮੇਨ ਕੰਪੋਨੈਂਟ ਯਾਦ ਰੱਖਣਾ, ਸਿਲੀਕਨ ਐਂਡ ਜਰਮੇਨੀਅਮ। they are used in the manufacture of high speed computers। तो ਜਿਹੜੇ ਮੈਟਲੋਇਡਸ ਆ ਉਹਨਾਂ ਨੂੰ ਹਾਈ ਸਪੀਡ ਕੰਪਿਊਟਰਸ ਬਣਾਉਣ ਲਈ ਵੀ ਯੂਜ਼ ਕੀਤਾ ਜਾਂਦਾ ਹੈ। ਐਂਟੀਮਨੀ ਦਾ ਜਿਹੜਾ ਸਿੰਬਲ ਹੈ ਉਹ SB ਹੈ ਔਰ ਜਿਹੜਾ ਸਿਲੀਕਨ ਦਾ ਉਹ SI ਹੈ, ਇਸ ਲਈ ਇਹਨੂੰ ਕਨਫਿਊਜ਼ ਨਹੀਂ ਕਰਨਾ। ਇਟ ਇਜ਼ ਯੂਜ਼ ਇਨ ਦਾ ਫਾਇਰ ਕਰੈਕਰਸ ਐਂਡ ਇਨ ਮੇਕਿੰਗ ਬੁਲੇਟਸ। ਜਿੰਨੇ ਵੀ ਫਾਇਰ ਕਰੈਕਰਸ ਮਤਲਬ ਪਟਾਕੇ ਬਣਾਉਣ ਲਈ ਜਾਂ ਬੁਲੇਟਸ ਬਣਾਉਣ ਲਈ ਜਿਹੜੀ ਉਹ ਐਂਟੀਮਨੀ ਜਿਹੜੀ ਉਹ ਯੂਜ਼ ਕੀਤੀ ਜਾਂਦੀ ਹੈ। ਸੋ ਇਹਨਾਂ ਵਿੱਚੋਂ ਅਗਰ ਕੋਈ ਕੁਐਸਚਨ ਆਏਗਾ ਤੇ ਤੁਹਾਨੂੰ MCQ ਦੀ ਫਾਰਮ 'ਚ ਜ਼ਰੂਰ ਆ ਸਕਦਾ, ਤਾਂ ਇਹਨਾਂ ਨੂੰ ਯਾਦ ਕਰ ਲਓ। ਚੱਲਦੇ ਹਾਂ ਅੱਗੇ। ਨੈਕਸਟ ਹੈ ਜਿਹੜਾ ਮੇਨ ਕੁਐਸਚਨ ਆਉਂਦਾ ਹੀ ਆਉਂਦਾ ਹੈ, ਹਰ ਵਾਰੀ ਆ ਜਾਂਦਾ ਹੈ, 5 ਮਾਰਕਸ 'ਤੇ ਵੀ ਆ ਜਾਂਦਾ ਹੈ, ਕਈ ਵਾਰੀ 3 ਮਾਰਕਸ 'ਤੇ ਵੀ ਕੁਐਸਚਨ ਆ ਜਾਂਦਾ ਹੈ। ਸੋ ਵਟ ਇਜ਼ ਦ ਕੰਪੈਰੀਜ਼ਨ ਆਫ ਫਿਜ਼ੀਕਲ ਪ੍ਰੋਪਰਟੀਜ਼ ਆਫ ਮੈਟਲਸ ਐਂਡ ਨੋਨ ਮੈਟਲ। ਅੱਛਾ ਜੀ, ਦੋ ਤਰੀਕੇ ਹੈ, ਜਾਂ ਤਾਂ ਉਹ ਫਿਜ਼ੀਕਲ ਪੁੱਛੇਗਾ, ਜਾਂ ਤਾਂ ਫਿਜ਼ੀਕਲ ਪ੍ਰੋਪਰਟੀਜ਼ ਦੇ ਵਿੱਚ ਡਿਫਰੈਂਸ ਪੁੱਛੇਗਾ, ਜਾਂ ਉਹ ਕੈਮੀਕਲ ਪ੍ਰੋਪਰਟੀਜ਼ ਦੇ ਵਿੱਚ ਡਿਫਰੈਂਸ ਪੁੱਛੇਗਾ ਮੈਟਲਸ ਐਂਡ ਨੋਨ ਮੈਟਲਸ, ਜਾਂ ਉਹ ਬੋਥ ਪੁੱਛ ਸਕਦਾ। ਅਗਰ ਤੁਹਾਨੂੰ ਇੱਕ ਜਨਰਲ ਕੁਐਸਚਨ ਆਉਂਦਾ ਹੈ ਕਿ ਰਾਈਟ ਦ ਕੰਪੈਰੀਜ਼ਨ ਬਿਟਵੀਨ ਦ ਮੈਟਲਸ ਐਂਡ ਨੋਨ ਮੈਟਲਸ, ਉਸ ਵਿੱਚ ਫਿਰ ਤੁਸੀਂ ਫਿਜ਼ੀਕਲ ਵੀ ਲਿਖਣੀ ਹੈ ਤੇ ਕੈਮੀਕਲ ਵੀ ਲਿਖਣੀ ਹੈ। ਬਟ ਅਗਰ ਪਾਰਟਿਕੂਲਰਲੀ ਮੈਂਸ਼ਨ ਕਰਕੇ ਆ ਗਿਆ ਕਿ ਜੀ ਫਿਜ਼ੀਕਲ ਪ੍ਰੋਪਰਟੀਜ਼ ਹੀ ਲਿਖੋ, ਤਾਂ ਫਿਰ ਤੁਹਾਨੂੰ ਫਿਜ਼ੀਕਲ ਲਿਖਣੀ ਪਏਗੀ। ਅਗਰ ਕੈਮੀਕਲ ਪ੍ਰੋਪਰਟੀਜ਼ ਲਿਖਣੀ ਆ ਗਈ ਤਾਂ ਫਿਰ ਤੁਹਾਨੂੰ ਕੈਮੀਕਲ ਪ੍ਰੋਪਰਟੀਜ਼ ਲਿਖਣੀ ਪਏਗੀ। ਸੋ ਨੈਕਸਟ ਫਸਟ ਹੈ ਹਾਰਡਨੈਸ।
ਸੋ ਅਗਰ ਅਸੀਂ ਫਿਜ਼ੀਕਲ ਪ੍ਰੋਪਰਟੀਜ਼ ਦੇ ਅਕੋਰਡਿੰਗ ਦੇਖੀਏ ਤਾਂ ਅਸੀਂ ਪਹਿਲੇ ਵੀ ਪੜ੍ਹ ਚੁੱਕੇ ਹਾਂ ਕਿ ਮੈਟਲਸ ਆਰ ਹਾਰਡ, ਦੇ ਆਰ ਲਸਟਰਸ, ਦੇ ਆਰ ਸੋਨੋਰਸ, ਦੇ ਆਰ ਕੰਡਕਟਿਵਿਟੀ, ਮੈਲੀਏਬਲ, ਡਕਟਾਈਲ। ਸੋ ਹੀ ਅਸੀਂ ਪ੍ਰੋਪਰਟੀਜ਼ ਦਾ ਡਿਫਰੈਂਸ ਬਣਾ ਕੇ ਅਸੀਂ ਇਹਦੇ ਵਿੱਚ ਲਿਖਾਵਾਂਗੇ 5 ਮਾਰਕਸ ਦੇ ਕੁਐਸਚਨ ਵਿੱਚ। ਔਰ ਅਗਰ 5 ਮਾਰਕਸ ਦਾ ਕੁਐਸਚਨ ਆਉਂਦਾ ਹੈ ਤੇ ਯਾਦ ਰੱਖਣਾ ਹੈ ਕਿ ਤੁਸੀਂ 5 ਪੁਆਇੰਟ ਤੇ ਜਿਸ ਤਰ੍ਹਾਂ ਦੇ ਮਰਜ਼ੀ ਬਣਾ ਕੇ ਆਣੇ ਹੀ ਆਣੇ ਹੈ ਵਿਦ ਐਗਜ਼ਾਮਪਲਸ। ਸੋ ਫਸਟ ਪੁਆਇੰਟ ਹੈ ਹਾਰਡਨੈਸ। ਆਲ ਮੈਟਲਸ ਐਕਸੈਪਟ ਸੋਡੀਅਮ ਐਂਡ ਪੋਟੈਸ਼ੀਅਮ ਆਰ ਹਾਰਡ। ਕਹਿੰਦਾ ਸਾਰੇ ਮੈਟਲ ਜਿਹੜੀ ਹੈ ਸੋਡੀਅਮ ਤੇ ਪੋਟੈਸ਼ੀਅਮ ਨੂੰ ਛੱਡ ਕੇ ਹਾਰਡ ਨੇ। ਔਰ ਤੁਹਾਨੂੰ ਪਤਾ ਸੋਡੀਅਮ ਤਾਂ ਬਹੁਤ ਸੌਫਟ ਹੈ, ਜਿਹਨੂੰ ਅਸੀਂ ਨਾਈਫ ਨਾਲ ਵੀ ਕੱਟ ਸਕਦੇ ਹਾਂ। ਇੱਕ ਇਸ ਇਹ ਵੀ MCQ ਆ ਜਾਂਦਾ ਹੁੰਦਾ ਕਿ ਕਿਹੜੀ ਮੈਟਲ ਹੈ ਜਿਹਨੂੰ ਅਸੀਂ ਨਾਈਫ ਵੀ ਕੈਨ ਕੱਟ ਵਿਦ ਦ ਨਾਈਫ, ਵਿਚ ਮੈਟਲ ਕੈਨ ਬੀ ਕੱਟ ਵਿਦ ਨਾਈਫ, ਦੈਟ ਇਜ਼ ਸੋਡੀਅਮ। ਸੋ ਆਲ ਨੋਨ ਮੈਟਲਸ ਐਕਸੈਪਟ ਡਾਇਮੰਡ ਆਰ ਸੌਫਟ। ਹੁਣ ਸਾਰੇ ਨੋਨ ਮੈਟਲਸ ਕਹਿੰਦੇ ਡਾਇਮੰਡ ਨੂੰ ਛੋੜ ਕੇ ਸੌਫਟ ਹੈ, ਔਰ ਡਾਇਮੰਡ ਇਜ਼ ਦਾ ਹਾਰਡੈਸਟ, ਇਟ ਇਜ਼ ਦਾ ਹਾਰਡੈਸਟ ਮਟੀਰੀਅਲ। ਯਾਦ ਰੱਖਣਾ ਸਭ ਤੋਂ ਜ਼ਿਆਦਾ ਹਾਰਡੈਸਟ ਕਿਹੜਾ ਨੋਨ ਮੈਟਲ ਹੈ, ਉਹ ਹੈ ਡਾਇਮੰਡ। ਔਰ ਇਹ ਜਿਹੜਾ ਹੈ ਤੁਹਾਨੂੰ ਪਤਾ ਮਾਰਬਲ ਕੱਟਣ ਦੇ ਵੀ ਕੰਮ ਆਉਂਦਾ ਹੈ, इसलिए मार्बल देख लो कितना हार्ड है, जिन्होंने कट्टन लिए डायमंड यूज हो रहा है। सो दे आर, इट इज नॉन मेटल बट इट इज नॉट सॉफ्ट, इट इज वेरी हार्ड। सो लस्टर, मैटल्स दा लस्टर कितना, मैटल्स हैव लस्टर, दे हैव शाइनिंग सरफेस, सानू पता चमकीले होंदे ने। नॉन मैटल्स डू नॉट हैव लस्टर, दे डू नॉट हैव शाइनिंग सरफेस। सोनोरस का मतलब आवाज करना। सो मैटल्स आर सोनोरस विच मीन्स दे प्रोड्यूस साउंड व्हेन हिट विद द हार्ड ऑब्जेक्ट, एंड नॉन मैटल्स आर नॉन सोनोरस। ये बिल्कुल भी सोनोरस नहीं, उन्होंने आवाज़ नहीं आती, बट मैटल्स की आवाज़ आती है। जे तुसी ये वीडियो चंगी तरह देखोगे तो ये वीडियो देखते देखते ही चैप्टर लर्न हो जाएगा, अगर ध्यान नाल सुन रहे हो तो। कंडक्टिविटी, उस बाद आ गया कि मेटल्स आर गुड कंडक्टर ऑफ हीट एंड इलैक्ट्रिसिटी, बट नॉन मेटल्स आर बैड कंडक्टर ऑफ हीट एंड इलैक्ट्रिसिटी। मैलिएबिलिटी भी मैं तुहानू पहले ही दस चुकी हूँ। Metals are malleable, which means they can be beaten into sheets, but non-metals are not malleable, they are actually brittle। ਆਪਾਂ ਪਹਿਲੇ ਵੀ ਗੱਲ ਕਰ ਚੁੱਕੇ ਹਾਂ ਕਿ ਉਹ brittle ਹੁੰਦੀ ਹੈ, but ਉਹ ਹਾਂਜੀ malleability ਵੀ ਹੋ ਗਿਆ। ਉਸ ਤੋਂ ਬਾਅਦ ਆ ਗਿਆ ductility। Metals are ductile, which means they can be drawn into thin wires। ਹਾਂਜੀ ਇਹਨਾਂ ਦੀ wires ਬਣਾ ਸਕਦੇ ਆ, but non-metals are not ductile। Density ਦੇ ਵਿੱਚ ਆ ਜਾਈਏ, metals generally have high density। ਜਿਹੜੀ ਮੈਟਲਸ ਹੁੰਦੀ ਆ ਉਹਨਾਂ ਦੀ ਡੈਂਸਿਟੀ ਜਿਹੜੀ ਉਹ ਹਾਈ ਹੁੰਦੀ ਹੈ, ਬਟ ਨਾਨ ਮੈਟਲਸ ਜਨਰਲੀ ਡੂ ਨਾਟ ਹੈਵ ਹਾਈ ਡੈਂਸਿਟੀ, ਦੇ ਹੈਵ ਲੋ ਡੈਂਸਿਟੀ। ਮੈਲਟਿੰਗ ਐਂਡ ਬੋਇਲਿੰਗ ਪੁਆਇੰਟ ਦੀ ਗੱਲ ਕਰੀਏ, ਮੈਟਲਸ ਦੇ ਜਿਹੜੇ ਹਾਈ ਮੈਲਟਿੰਗ ਬੋਇਲਿੰਗ ਪੁਆਇੰਟ ਹੁੰਦਾ ਹੈ, ਬਟ ਨਾਨ ਮੈਟਲਸ ਦਾ ਜਿਹੜਾ ਲੋ ਮੈਲਟਿੰਗ ਐਂਡ ਬੋਇਲਿੰਗ ਪੁਆਇੰਟ ਹੁੰਦੇ ਨੇ। ਟੈਂਸਾਈਲ ਸਟਰੈਂਥ, ਮੈਟਲ ਜਨਰਲੀ ਹੈਵ ਹਾਈ ਟੈਂਸਾਈਲ, ਮਤਲਬ ਇਹਨਾਂ ਨੂੰ ਇਹਨਾਂ ਦੀ ਜਿਹੜੀ ਖਿੱਚਣ ਦੀ ਇਹਨਾਂ ਦੀ ਜਿਹੜੀ ਸਟਰੈਂਥ ਉਹ ਇਹਨਾਂ ਦੀ ਬਹੁਤ ਜ਼ਿਆਦਾ, ਮਤਲਬ ਇਹਨਾਂ ਨੂੰ ਅਸੀਂ ਖਿੱਚ ਨਹੀਂ ਸਕਦੇ ਆਸਾਨੀ ਨਾਲ, ਬਟ ਨਾਨ ਮੈਟਲ ਜਨਰਲੀ ਹੈਵ ਅ ਲੋ ਟੈਂਸਾਈਲ ਸਟਰੈਂਥ, ਉਹਨਾਂ ਨੂੰ ਆਰਾਮ ਨਾਲ ਅਸੀਂ ਤੋੜ ਸਕਦੇ ਹਾਂ ਸਟਰੈਂਥ ਦੇ ਨਾਲ। ਸੋ ਜਿਹੜੇ ਮੇਨ ਪੁਆਇੰਟਸ ਆ ਤੁਹਾਨੂੰ ਕੁਐਸਚਨ ਜਿਹੜਾ ਆਏਗਾ, ਅਗਰ ਤਾਂ ਮੇਨ ਕੁਐਸਚਨ ਆ ਗਿਆ ਬੇਟਾ ਫਿਜ਼ੀਕਲ ਪ੍ਰੋਪਰਟੀਜ਼ ਲਿਖੋ ਮੈਟਲਸ ਐਂਡ ਨਾਨ ਮੈਟਲਸ ਦਾ 5 ਮਾਰਕਸ ਦੇ ਵਿੱਚ ਕੁਐਸਚਨ ਹੈ, ਤਾਂ ਕਮ ਸੇ ਕਮ 6-7 ਪੁਆਇੰਟ ਲਿਖ ਕੇ ਆਣੇ ਹੀ ਆਣੇ। ਠੀਕ ਹੈ, ਨੈਕਸਟ ਕਰਦੇ ਹਾਂ ਕੈਮੀਕਲ ਪ੍ਰੋਪਰਟੀਜ਼ ਦੇ ਵਿੱਚ ਡਿਫਰੈਂਸ ਵੀ ਪੁੱਛ ਲੈਂਦੇ ਆ ਅਲੱਗ। ਸੋ ਵਾਟ ਇਜ਼ ਦਾ ਡਿਫਰੈਂਸ ਬਿਟਵੀਨ ਦ ਕੈਮੀਕਲ ਪ੍ਰੋਪਰਟੀਜ਼ ਆਫ ਮੈਟਲਸ ਐਂਡ ਨਾਨ ਮੈਟਲਸ। ਇਹਦੇ ਵਿੱਚ ਕੀ ਹੈ, ਨੇਚਰ ਆਫ ਆਕਸਾਈਡ। ਪਹਿਲਾਂ ਤਾਂ ਮੈਟਲ ਕਿੱਦਾਂ ਦੇ ਆਕਸਾਈਡ ਬਣਾਉਂਦੇ ਆ ਜੀ, ਬੇਸਿਕ ਆਕਸਾਈਡ ਬਣਾਉਂਦੇ ਆ। ਸਾਨੂੰ ਪਤਾ ਕਿ ਅਗਰ ਅਸੀਂ MG ਵਾਲੀ ਐਗਜ਼ਾਮਪਲ ਜਿਹੜੀ ਉਹ ਕੀਤੀ, ਹਾਂਜੀ ਮੈਟਲਸ ਫਾਰਮ ਬੇਸਿਕ ਆਕਸਾਈਡ। ਅਸੀਂ ਜਿਹੜੀ MG ਵਾਲੀ ਐਗਜ਼ਾਮਪਲ ਕੀਤੀ ਹੋਏਗੀ, ਜਦੋਂ ਮੈਗਨੀਸ਼ੀਅਮ ਦੀ ਆਕਸੀਜਨ ਨਾਲ ਕਿਰਿਆ ਕਰਾਉਂਦੇ ਆ ਤਾਂ ਮੈਗਨੀਸ਼ੀਅਮ ਆਕਸਾਈਡ ਬਣਦਾ ਹੈ। ਫਿਰ ਉਹਨੂੰ ਅਸੀਂ ਵਾਟਰ ਦੇ ਨਾਲ ਕਿਰਿਆ ਕਰਾਉਂਦੇ ਆ ਤਾਂ ਮੈਗਨੀਸ਼ੀਅਮ ਹਾਈਡਰੋਕਸਾਈਡ ਬਣਦਾ ਹੈ। ਉਹਨੂੰ ਜਦੋਂ ਅਸੀਂ ਲਿਟਮਸ ਪੇਪਰ ਦੇ ਨਾਲ ਦੇਖਿਆ ਸੀ ਤਾਂ ਉਹ ਬਲੂ ਕਲਰ ਕਰਦਾ ਹੈ, ਮਤਲਬ ਮੈਟਲਸ ਜਿਹੜੇ ਉਹ ਬੇਸਿਕ ਆਕਸਾਈਡਸ ਬਣਾਉਂਦੇ ਨੇ। ਨਾਨ ਮੈਟਲ ਜਿਹੜੇ ਉਹ ਫਾਰਮ ਮੇਨਲੀ ਐਸਿਟਿਕ ਆਕਸਾਈਡਸ ਬਣਾਉਂਦੇ ਨੇ। ਜਦੋਂ ਸਲਫਰ ਦੀ ਐਗਜ਼ਾਮਪਲ ਕਰ ਲਈਏ, ਸਲਫਰ ਜਿਹੜਾ ਸਲਫਰ ਡਾਈਆਕਸਾਈਡ ਬਣਾਉਂਦਾ, ਜਦੋਂ ਇਹਨੂੰ ਪਾਣੀ ਦੇ ਨਾਲ ਰਿਐਕਸ਼ਨ ਕਰਾਂਗੇ ਤਾਂ ਸਲਫਿਊਰਿਕ ਐਸਿਡ ਬਣੇਗਾ ਜਿਹੜਾ ਕਿ ਐਸਿਡਿਕ ਹੈ, ਇਹ ਟਰਨ ਕਰੇਗਾ ਬਲੂ ਨੂੰ ਰੈੱਡ ਵਿੱਚ। ਠੀਕ ਹੈ, ਸੋ ਇਸ ਤਰ੍ਹਾਂ ਤੁਸੀਂ ਨਾਲ ਦੇ ਨਾਲ ਐਗਜ਼ਾਮਪਲ ਦੋਗੇ ਤੇ ਐਗਜ਼ਾਮੀਨਰ ਤੁਹਾਡਾ ਕਿਤੋਂ ਵੀ ਨੰਬਰ ਨਹੀਂ ਕੱਟ ਸਕਦਾ। ਠੀਕ ਹੈ। ਸੈਕਿੰਡ ਹੈ ਨੇਚਰ ਆਫ ਆਇਨਸ। ਸੋ ਮੈਟਲਸ ਆਰ ਇਲੈਕਟ੍ਰੋਪੋਜ਼ਿਟਿਵ ਇਨ ਨੇਚਰ। ਸੋ ਇਲੈਕਟ੍ਰੋਪੋਜ਼ਿਟਿਵ ਮਤਲਬ ਦੇ ਕੈਨ ਲੂਜ਼ ਇਲੈਕਟ੍ਰॉन्स, ਆਪਣੇ ਇਲੈਕਟ੍ਰੋਨ ਨੂੰ ਲੂਜ਼ ਕਰਕੇ ਇੱਕ ਆਇਨਸ ਬਣਾ ਲੈਂਦੇ ਨੇ। ਨਾਨ ਮੈਟਲਸ ਆਰ ਇਲੈਕਟ੍ਰੋਨੈਗੇਟਿਵ ਨੇਚਰ, ਮਤਲਬ ਉਹ ਇਲੈਕਟ੍ਰੋਨ ਗੇਨ ਕਰਕੇ ਕੀ ਬਣਾ ਲੈਂਦੇ ਨੇ, ਐਨਾਇਨਸ। ਆਕਸੀਡਾਈਜ਼ਿੰਗ ਐਂਡ ਰਿਡਿਊਸਿੰਗ ਬਿਹੇਵੀਅਰ, ਦੇਖੋ ਹੁਣ ਉਹ ਦੂਸਰਿਆਂ ਨੂੰ ਇਲੈਕਟ੍ਰੋਨ ਦੇ ਰਿਹਾ, ਇਹਦਾ ਮਤਲਬ ਦੂਸਰਿਆਂ ਨੂੰ ਰਿਡਿਊਸ ਕਰ ਰਿਹਾ, ਇਸ ਲਈ ਮੈਟਲਸ ਐਕਟ ਐਜ਼ ਅ ਰਿਡਿਊਸਿੰਗ ਏਜੰਟਸ, ਬਟ ਨਾਨ ਮੈਟਲਸ ਐਕਟ ਐਜ਼ ਆਕਸੀਡਾਈਜ਼ਿੰਗ ਏਜੰਟ, ਕਿਉਂਕਿ ਉਹ ਇਲੈਕਟ੍ਰੋਨ ਗੇਨ ਕਰ ਰਿਹਾ। ਠੀਕ ਹੈ, ਇਹ ਉਲਟਾ ਹੁੰਦਾ ਹੈ, ਜਿਹੜਾ ਜਿੱਥੇ ਆਕਸੀਡੇਸ਼ਨ ਹੋ ਰਹੀ ਹੈ ਉਹ ਦੂਸਰੇ ਲਈ ਰਿਡਿਊਸਿੰਗ ਏਜੰਟ ਹੈ, ਔਰ ਜਿੱਥੇ ਰਿਡਕਸ਼ਨ ਹੋ ਰਹੀ ਹੈ ਉਹ ਆਪਣੇ ਲਈ ਆਕਸੀਡਾਈਜ਼ਿੰਗ ਏਜੰਟ। ਸੋ ਨੈਕਸਟ ਹੈ ਰਿਐਕਸ਼ਨ ਵਿਦ ਵਾਟਰ ਔਰ ਸਟੀਮ। ਮੈਟਲਸ ਜਨਰਲੀ ਡਿਸਪਲੇਸ ਹਾਈਡਰੋਜਨ ਫਰੋਮ ਵਾਟਰ। ਜਿਹੜੇ ਮੈਟਲਸ ਆ ਉਹ ਹਾਈਡਰੋਜਨ ਨੂੰ ਡਿਸਪਲੇਸ ਕਰ ਦਿੰਦੇ ਆ, ਹਾਈਡਰੋਜਨ ਨੂੰ ਵਾਟਰ ਚੋਂ, ਬਟ ਨੋਨ ਮੈਟਲਸ ਡੂ ਨੋਟ ਰਿਐਕਟ ਵਿਦ ਵਾਟਰ ਔਰ ਸਟੀਮ। ਠੀਕ ਹੈ, ਰਿਐਕਸ਼ਨ ਵਿਦ ਡਾਇਲੂਟ ਐਸਿਡਸ। ਮੈਟਲਸ ਵਿਚ ਲਾਈ ਅਬਵ ਹਾਈਡਰੋਜਨ ਇਨ ਦ ਐਕਟੀਵਿਟੀ ਸੀਰੀਜ਼ ਡਿਸਪਲੇਸ ਹਾਈਡਰੋਜਨ ਫਰੋਮ ਡਾਇਲੂਟ ਐਸਿਡਸ। ਕਹਿੰਦਾ ਅਸੀਂ ਇੱਕ ਐਕਟੀਵਿਟੀ ਸੀਰੀਜ਼ ਕਰਾਂਗੇ ਅੱਗੇ ਜਾ ਕੇ ਵੀ, ਤੇ ਜਿਹੜੇ ਵੀ ਮੈਟਲਸ ਇੱਥੇ ਹਾਈਡਰੋਜਨ ਆਉਂਦਾ, ਜਿਹੜੇ ਵੀ ਮੈਟਲਸ ਹਾਈਡਰੋਜਨ ਦੇ ਉੱਪਰ ਹੋਣਗੇ ਉਹ ਉਹਨੂੰ ਡਿਸਪਲੇਸ ਕਰ ਦਿੰਦਾ ਉਹਦੇ ਐਸਿਡਸ ਤੋਂ, ਬਟ ਨੋਨ ਮੈਟਲਸ ਡੂ ਨੋਟ ਰਿਐਕਟ ਵਿਦ ਡਾਇਲੂਟ ਐਸਿਡਸ। ਠੀਕ ਹੈ, ਉਹ ਰਿਐਕਟ ਨਹੀਂ ਕਰਦਾ।
ਉਸ ਤੋਂ ਬਾਅਦ ਆ ਗਿਆ ਨੇਚਰ ਆਫ ਹਾਈਡਰਾइड्स ਮੈਟल्स ਫॉर्म ਆਇਨਿਕ ਹਾਈਡਰਾइड्स। ਆਇਨਿਕ ਹਾਈਡਰਾइड्स ਦੀ ਵੈਸੇ ਗੱਲ ਜਿੱਥੇ ਇਲੈਕਟ੍ਰੋਵੈਲੈਂਟ ਬੌਂਡ ਬਣਦਾ ਫਰੋਮ ਦ ਕੰਪਲੀਟ ਟ੍ਰਾਂਸਫਰੈਂਸ ਆਫ ਇਲੈਕਟ੍ਰੋਨ ਫਰੋਮ ਮੈਟਲ ਟੂ ਨਾਨ ਮੈਟਲ। ਜਿੱਦਾਂ ਕਿ ਅਸੀਂ ਸੋਡੀਅਮ ਕਲੋਰਾਈਡ ਦੀ ਗੱਲ ਕੀਤੀ ਹੋਈ ਹੈਗੀ, ਸੋਡੀਅਮ ਕਲੋਰਾਈਡ ਦੇ ਵਿੱਚ ਜਿਹੜਾ ਹੈ ਉਹ Na+ ਇਲੈਕਟ੍ਰੋਨ ਦੇ ਕੇ Cl ਨੈਗੇਟਿਵ ਇਲੈਕਟ੍ਰੋਨ ਲੂਜ਼ ਕਰ ਦਿੰਦਾ, ਇਲੈਕਟ੍ਰੋਨ ਗੇਨ ਕਰ ਲੈਂਦਾ, ਜਿਹੜਾ ਇਹਨਾਂ 'ਚ ਬੌਂਡ ਬਣਦਾ ਉਹ ਆਇਨਿਕ ਬੌਂਡ ਬਣਦਾ ਹੈ। ਉਸ ਤਰ੍ਹਾਂ ਨਾਨ ਮੈਟਲ ਫਾਰਮ ਕੋਵੈਲੈਂਟ, ਬਟ ਜਿਹੜੇ ਨਾਨ ਮੈਟਲ ਹੁੰਦੇ ਨੇ ਉਹ ਸਾਰੇ ਕੀ ਬਣਾਉਂਦੇ ਨੇ, ਕੋਵੈਲੈਂਟ ਹਾਈਡਰਾइड्स। ਠੀਕ ਹੈ, ਜਿੱਦਾਂ ਕਿ ਮੈਟਲ ਹਾਈਡਰਾइड्स ਦੀ ਆ ਗਏ ਮੈਟਲ ਜਿਹੜੇ ਆਇਨਿਕ ਹਾਈਡਰਾइड्स ਬਣਾਉਂਦੇ ਤੇ ਨਾਨ ਮੈਟਲ ਜਿਹੜੇ ਕੋਵੈਲੈਂਟ ਹਾਈਡਰਾइड्स ਬਣਾਉਂਦੇ ਆ। ਉਸ ਤੋਂ ਬਾਅਦ ਆ ਗਿਆ ਨੇਚਰ ਆਫ ਕਲੋਰਾਈਡ। ਉਸੇ ਤਰ੍ਹਾਂ ਜਿਸ ਤਰ੍ਹਾਂ ਉਹ ਹਾਈਡਰਾइड्स ਬਣਾਉਂਦੇ ਉਸੇ ਤਰ੍ਹਾਂ ਕਲੋਰਾਈਡਸ ਵੀ ਉਹ ਆਇਨਿਕ ਬਣਾਉਂਦੇ ਆ ਵਿਚ ਕੰਡਕਟ ਇਲੈਕਟ੍ਰਿਸਿਟੀ ਇਨ ਐਕੁਅਸ ਸੋਲੂਸ਼ਨ। ਨਾਨ ਮੈਟਲਸ ਕੰਬਾਈਨ ਵਿਦ ਕਲੋਰੀਨ ਟੂ ਫਾਰਮ ਕੋਵੈਲੈਂਟ ਕਲੋਰਾਈਡਸ ਵਿਚ ਡੂ ਨਾਟ ਕੰਡਕਟ ਇਲੈਕਟ੍ਰਿਸਿਟੀ। ਇਹ ਵੀ ਯਾਦ ਰੱਖਣਾ ਹੈ ਕਿ ਇਹ ਆਇਨਿਕ ਬਣਾਉਂਦੇ ਆ, ਹਾਈਡਰਾइड्स ਵੀ ਆਇਨਿਕ ਕਲੋਰਾਈਡਸ ਬਣਾਉਂਦੇ ਆ, ਕੋਵੈਲੈਂਟ ਹਾਈਡਰਾइड्स ਬਣਾਉਂਦੇ ਆ, ਕੋਵੈਲੈਂਟ। ਠੀਕ ਹੈ, ਜਿੱਦਾਂ ਕਿ ਸੋਡੀਅਮ ਹਾਈਡਰਾइड ਹੈ, ਮੈਗਨੀਸ਼ੀਅਮ ਹਾਈਡਰਾइड ਹੈ, ਸਾਰੇ ਆਇਨਿਕ ਹੈ। ਪਰ ਅਗਰ ਕਾਰਬਨ ਹਾਈਡਰਾइड ਦੀ ਗੱਲ ਕਰੀਏ ਤਾਂ ਕਾਰਬਨ ਦੇ ਜਿੰਨੇ ਵੀ ਹਾਈਡਰੋਜਨ ਨਾਲ ਬੌਂਡਸ ਨੇ ਉਹ ਕੀ ਨੇ, ਸਾਰੇ ਕੋਵੈਲੈਂਟ ਹੁੰਦੇ। ਸੋ ਇਸ ਤਰ੍ਹਾਂ ਅਸੀਂ ਜਿਹੜੇ ਐਗਜ਼ਾਮਪਲ ਦੇ ਸਕਦੇ ਹੋ। ਜਨਰਲੀ ਜਿਹੜਾ ਕੁਐਸਚਨ ਆਏਗਾ ਕੈਮੀਕਲ ਪ੍ਰੋਪਰਟੀ ਦਾ ਤੁਹਾਨੂੰ ਅਲੱਗ ਵੀ ਆ ਸਕਦਾ ਹੈ 5 ਨੰਬਰ, ਤੁਸੀਂ 5-6 ਪੁਆਇੰਟ ਇਹਦੇ ਚੰਗੀ ਤਰ੍ਹਾਂ ਯਾਦ ਕਰਕੇ ਜਾਣੇ ਆ ਵਿਦ ਐਗਜ਼ਾਮਪਲਸ। ਠੀਕ ਹੈ, ਚਲੋ ਅੱਗੇ ਚੱਲਦੇ ਹਾਂ। ਅੱਛਾ, ਇੱਕ ਵਾਰੀ ਫਿਰ ਫਿਜ਼ੀਕਲ ਪ੍ਰੋਪਰਟੀਜ਼ ਦੀ ਕਰਦੇ ਹੋਏ ਨਾਲ ਐਕਸੈਪਸ਼ਨਸ ਦੇਖਾਂਗੇ, ਕਿੱਥੇ ਕਿੱਥੇ ਐਕਸੈਪਸ਼ਨਸ। ਠੀਕ ਹੈ, ਹਾਰਡਨੈਸ। ਸੋ ਮੈਟਲਸ ਆਰ ਜਨਰਲੀ ਹਾਰਡ, ਦਾ ਹਾਰਡਨੈਸ ਵੇਰੀਜ਼ ਫਰੋਮ ਮੈਟਲ ਟੂ ਮੈਟਲ। ਜਿੱਦਾਂ ਕਿ ਸੋਡੀਅਮ ਅਸੀਂ ਪਹਿਲੇ ਵੀ ਕੀਤੀ ਸੀ ਕਿ ਜਿਹੜੀ ਸੋਡੀਅਮ ਤੇ ਪੋਟੈਸ਼ੀਅਮ ਨੂੰ ਛੱਡ ਕੇ ਬਿਕੋਜ਼ ਦੇ ਆਰ ਸੌਫਟ ਦੇ ਕੈਨ ਬੀ ਈਜ਼ੀਲੀ ਕੱਟ ਵਿਦ ਨਾਈਫ, ਇਸ ਲਈ ਉਹ ਮੈਟਲਸ ਹਾਰਡ ਨਹੀਂ ਹੈ, ਭਾਵੇਂ ਉਹ ਮੈਟਲਸ ਹੈ ਪਰ ਉਹ ਸੌਫਟ ਹੈ। ਦੂਸਰਾ ਆ ਗਿਆ ਲਸਟਰ। ਮੈਟਲ ਇਨ ਦਾ ਪਿਓਰ ਸਟੇਟ ਹੈਵ ਲਸਟਰ, ਦੈਟ ਇਜ਼ ਦੇ ਹੈਵ ਸ਼ਾਈਨਿੰਗ ਸਰਫੇਸ। ਓਕੇ ਹੈ। ਸੋਨੋਰਸ, ਹਾਂਜੀ। ਸੋ ਲਸਟਰ, metals in the pure state have luster, that is they have shining surface। पहले भी कर चुके हैं कि shining surface होती है। sonorous, metals are sonorous, they produce sound when hit with hard objects। conductivity is they are good conductors, सबसे बड़ा पहले भी कर चुके हैं। सिल्वर इज द बेस्ट, हाँ जी ये आ जाता ਹੁੰਦਾ MCQ ਚ ਕਿ ਕਿਹੜਾ ਸਭ ਤੋਂ ਬੈਸਟ ਕੰਡਕਟਰ ਹੈ, ਸਿਲਵਰ ਹੈ। whereas mercury is the very poor conductor of electricity, ਜਿਹੜਾ mercury ਉਹ poor ਹੈ because mercury offers very high resistance to the flow of electric current। ਠੀਕ ਹੈ, ਸੋ ਇਹ ਤੁਹਾਨੂੰ ਆ ਸਕਦਾ ਹੈ ਕਿ ਸਿਲਵਰ ਕਿਹੜਾ ਬੈਸਟ ਹੈ ਤੇ ਪੂਅਰ ਕਿਹੜਾ ਮਰਕਰੀ ਹੈ। MCQ ਲਈ ਤੁਸੀਂ ਇੱਕ ਵਾਰੀ ਯਾਦ ਕਰ ਲਿਓ। ਆਰਡਰ ਆਫ ਇਲੈਕਟ੍ਰੀਕਲ ਕੰਡਕਟਿਵਿਟੀ ਆਫ ਡਿਫਰੈਂਟ ਮੈਟਲਸ, ਹਾਂਜੀ ਹੁਣ ਤੁਹਾਨੂੰ ਇਲੈਕਟ੍ਰੀਕਲ ਕੰਡਕਟਿਵਿਟੀ ਦਾ ਆਰਡਰ ਦੇਤਾ। ਸਪੋਜ਼ ਕਰੋ MCQ ਦੇ ਵਿੱਚ ਤੁਹਾਨੂੰ 4 ਐਲੀਮੈਂਟਸ ਦੇ ਦੇਣ ਤੇ ਪੁੱਛ ਲੈਣ ਵੀ ਜੀ ਇਹਦਾ ਆਰਡਰ ਦੱਸੋ, ਜਾਂ ਇਨਕਰੀਜ਼ਿੰਗ ਆਰਡਰ 'ਚ ਜਾਂ ਡਿਕਰੀਜ਼ਿੰਗ ਆਰਡਰ ਇਲੈਕਟ੍ਰੀਕਲੀ ਕੰਡਕਟਿਵਿਟੀ ਕਿਹੜੀ ਹੈ। ਤਾਂ ਸਭ ਤੋਂ ਪਹਿਲੇ ਸਿਲਵਰ ਦੀ, ਉਸ ਤੋਂ ਬਾਅਦ ਕਾਪਰ ਦੀ, ਤੁਹਾਨੂੰ ਪਤਾ ਸਾਰੀਆਂ ਤਾਰਾਂ ਕਾਪਰ ਦੀਆਂ ਬਣੀਆਂ ਹੁੰਦੀਆਂ, ਫਿਰ ਗੋਲਡ ਦੀ, ਫਿਰ ਐਲੂਮੀਨੀਅਮ, ਫਿਰ ਟੰਗਸਟਨ, ਫਿਰ ਮਰਕਰੀ। ਸੋ ਕਾਪਰ ਐਂਡ ਐਲੂਮੀਨੀਅਮ ਬੀਇੰਗ ਚੀਪਰ ਦੈਨ ਸਿਲਵਰ ਐਂਡ ਗੋਲਡ ਆਰ ਯੂਜ਼ਡ ਫॉर ਮੇਕਿੰਗ ਇਲੈਕਟ੍ਰੀਕਲ ਵਾਇਰਸ। ਕਿਉਂਕਿ ਸਿਲਵਰ ਨੂੰ ਕਿਉਂ ਨਹੀਂ, ਤੁਸੀਂ ਕਹੋਗੇ ਕਿ ਸਿਲਵਰ ਦੀ ਤਾਂ ਸਭ ਤੋਂ ਜ਼ਿਆਦਾ ਕੰਡਕਟਿਵਿਟੀ ਹੈ ਤੇ ਫਿਰ ਅਸੀਂ ਕਿਉਂ ਨਹੀਂ ਉਹਨੂੰ ਯੂਜ਼ ਕਰ ਸਕਦੇ। ਇਹ ਵੀ ਕੁਐਸਚਨ ਆ ਸਕਦਾ ਕਿਉਂਕਿ ਉਹ ਕੀ ਹੈ, ਦੇ ਆਰ ਮੋਰ ਐਕਸਪੈਂਸਿਵ ਦੈਨ ਕਾਪਰ ਐਂਡ ਐਲੂਮੀਨੀਅਮ, ਇਸ ਲਈ ਕਾਪਰ ਤੇ ਐਲੂਮੀਨੀਅਮ ਨੂੰ ਜਿਹੜਾ ਜ਼ਿਆਦਾ ਯੂਜ਼ ਕੀਤਾ ਜਾਂਦਾ ਹੈ। ਦ ਇਲੈਕਟ੍ਰੀਕਲ ਕੰਡਕਟਿਵਿਟੀ ਮੈਟਲਸ ਡਿਕਰੀਜ਼ਿਸ ਵਿਦ ਇਨਕਰੀਜ਼ ਇਨ ਟੈਂਪਰੇਚਰ। ਹਾਂ, ਇੱਕ ਇਹ ਵੀ ਕੁਐਸਚਨ ਆ ਜਾਂਦਾ MCQ 'ਚ ਵੀ ਆ ਜਾਂਦਾ ਹੈ ਕਿ ਜਿੰਨੀ ਵੀ ਮੈਟਲਸ ਇਲੈਕਟ੍ਰੀਕਲ ਕੰਡਕਟਿਵਿਟੀ ਉਹ ਵਿਦ ਇਨਕਰੀਜ਼ ਇਨ ਟੈਂਪਰੇਚਰ ਨਾਲ ਉਹਦੇ 'ਤੇ ਕੀ ਇਫੈਕਟ ਕਰਦਾ ਹੈ ਜੀ, ਉਹ ਡਿਕਰੀਜ਼ ਹੋ ਜਾਂਦੀ ਹੈ। ਕਿਉਂ? ਕਿਉਂਕਿ ਵਿਦ ਇਨਕਰੀਜ਼ ਇਨ ਟੈਂਪਰੇਚਰ ਪੋਜ਼ਿਟਿਵਲੀ ਚਾਰਜ ਮੈਟਲ ਆਇਨਸ ਕਰਨਲ ਸਟਾਰਟ ਵਾਈਬ੍ਰੇਟਿੰਗ ਵਿਚ ਕ੍ਰੀਏਟ ਹਿੰਡਰੈਂਸ ਇਨ ਦਾ ਫਲੋ ਆਫ ਇਲੈਕਟ੍ਰੋਨ। ਕਿਉਂਕਿ ਜਿੱਦਾਂ ਜਿੱਦਾਂ ਟੈਂਪਰੇਚਰ ਵੱਧਦਾ ਹੈ ਤੇ ਜਿਹੜੇ ਦੇਖੋ ਪੋਜ਼ਿਟਿਵ ਕਰਨਲਸ ਵੀ ਹੁੰਦੇ ਤੇ ਇਲੈਕਟ੍ਰੋਨਸ ਵੀ ਹੁੰਦੇ, ਇਹਨਾਂ ਦੀ ਜਿਹੜੀ ਹੈ ਕਿ ਵਾਈਬ੍ਰੇਸ਼ਨ ਇੰਨੀ ਕੁ ਵੱਧ ਜਾਂਦੀ ਹੈ ਕਿ ਉਹ ਇਲੈਕਟ੍ਰੋਨ ਦੇ ਫਲੋ ਨੂੰ ਜਿਹੜੀ ਉਹ ਹਿੰਡਰ ਕਰਦੀ ਹੈ। ਇਸ ਕਰਕੇ ਯਾਦ ਰੱਖਣਾ ਜਿੱਦਾਂ ਜਿੱਦਾਂ ਟੈਂਪਰੇਚਰ ਇਨਕਰੀਜ਼ ਹੋਏਗਾ ਕੰਡਕਟਿਵਿਟੀ ਜਿਹੜੀ ਉਹ ਡਿਕਰੀਜ਼ ਹੋਏਗੀ। ਠੀਕ ਹੈ, ਚਲੋ ਜੀ ਅੱਗੇ ਚੱਲਦੇ ਹਾਂ। ਹਾਂਜੀ ਅੱਗੇ ਚੱਲਦੇ ਹਾਂ। ਮੈਲੀਏਬਿਲਿਟੀ, ਮੈਟਲਸ ਆਰ ਮੈਲੀਏਬਲ ਵਿਚ ਮੀਨਸ ਦੇ ਕੈਨ ਬੀ ਬਿਟਨ ਇਨਟੂ ਸ਼ੀਟਸ। ਅਸੀਂ ਪਹਿਲੇ ਕਰ ਚੁੱਕੇ ਹਾਂ। ਇਸ ਪ੍ਰੋਪਰਟੀ ਨੂੰ, ਜਿਸ ਪ੍ਰੋਪਰਟੀ ਦੇ ਕਰਕੇ ਮੈਟਲਸ ਨੂੰ ਅਸੀਂ ਬਿਟਨ ਕਰ ਸਕਦੇ ਸ਼ੀਟਸ ਨੂੰ ਕਹਿੰਦੇ ਮੈਲੀਏਬਿਲਿਟੀ। ਡਕਟਿਲਿਟੀ ਕੀ ਹੈ, ਮੈਟਲਸ ਆਰ ਡਕਟਾਈਲ, ਦੇ ਕੈਨ ਬੀ ਡਰਾਨ ਇਨਟੂ ਵਾਇਰਸ। ਦਾ ਪ੍ਰੋਪਰਟੀ ਉਹੀ ਜਿਹਦੇ ਨਾਲ ਅਸੀਂ ਉਹਨੂੰ ਵਾਇਰਸ ਬਣਾ ਸਕਦੇ ਹਾਂ ਉਸ ਮੈਟਲ ਦੀ, ਉਹ ਪ੍ਰੋਪਰਟੀ ਨੂੰ ਕੀ ਕਹਿੰਦੇ ਆ, ਡਕਟਿਲਿਟੀ। ਡੈਂਸਿਟੀ ਵੀ ਅਸੀਂ ਪਹਿਲੇ ਗੱਲ ਕਰ ਚੁੱਕੇ ਹਾਂ, ਦੇ ਹੈਵ ਹਾਈ ਡੈਂਸਿਟੀ। This is because in metals atoms are closely packed, and tensile strength, metals have very high tensile strength। It is due to this property that metals are used in the construction of buildings, railway lines। क्यों है यूज की जाती है? क्योंकि उन्होंने tensile strength बहुत high है। melting and boiling point भी ਅਸੀਂ ਪਹਿਲੇ ਕਰ ਚੁੱਕੇ ਹਾਂ, ਇਹ ਹਾਈ ਹੁੰਦੇ ਆ ਬਿਕੋਜ਼ देयर atoms are closely packed, ਕਿਉਂਕਿ ਉਹਨਾਂ ਦੇ ਜਿਹੜੇ ਐਟਮਸ ਹੈ ਬਿਲਕੁਲ ਕਲੋਜ਼ਲੀ ਪੈਕਡ ਹੈ, ਕੋਈ ਸਪੇਸ ਨਹੀਂ ਹੈ ਜ਼ਿਆਦਾ। and they are held together by the strong intermolecular forces of attraction। ਇਹ ਜਿਹੜੇ ਤੁਹਾਡੇ, ਕਿਉਂਕਿ ਜਿੰਨਾ strong intermolecular force of attraction ਹੋਏਗਾ ਉਨੀ melting and boiling point ਜ਼ਿਆਦਾ ਹੋਏਗਾ। ਇਹ ਸਾਰੇ ਕੁਐਸਚਨ ਤੁਹਾਨੂੰ MCQ ਦੀ ਫਾਰਮ 'ਚ ਆ ਸਕਦੇ ਆ।
ਅੱਗੇ ਚੱਲਦੇ ਹਾਂ ਫਿਜ਼ੀਕਲ ਪ੍ਰੋਪਰਟੀਜ਼ ਆਫ ਨॉन ਮੈਟਲਸ। ਹੁਣ ਅਸੀਂ ਨॉन ਮੈਟਲਸ ਦੀ ਫਿਜ਼ੀਕਲ ਪ੍ਰੋਪਰਟੀਜ਼ ਦੀ ਗੱਲ ਕਰ ਲਿਆ। ਉਹਨਾਂ ਦੀ ਹਾਰਡ ਨਹੀਂ ਹੁੰਦੇ, ਦੇ ਆਰ ਸੌਫਟ ਐਂਡ ਬ੍ਰਿਟਲ, ਪਹਿਲੇ ਹੀ ਪੜ੍ਹ ਚੁੱਕੇ ਹਾਂ। ਦੇ ਕੈਨ ਬੀ ਬ੍ਰੋਕਨ ਇਨਟੂ ਪੀਸਿਸ ਵੈਨ ਹੈਮਰਡ। ਜਿੱਦਾਂ ਕਿ ਡਾਇਮੰਡ ਹੈ, ਇਟ ਇਜ਼ ਅ ਨॉन ਮੈਟਲ ਐਂਡ ਇਜ਼ ਦਾ ਹਾਰਡੈਸਟ ਸਬਸਟੈਂਸ। ਇਹ ਐਕਸੈਪਸ਼ਨ ਹੈ। ਹਾਂਜੀ ਚਲਿਏ ਅੱਗੇ ਚੱਲਦੇ ਹਾਂ। ਕਹਿੰਦਾ ਵੈਸੇ ਤਾਂ ਨॉन ਮੈਟਲਸ ਜਿਹੜੀਆਂ ਸੌਫਟ ਹੁੰਦੀਆਂ, ਪਰ ਉਹਨਾਂ 'ਚ ਜਿਹੜੀ ਐਕਸੈਪਸ਼ਨ ਹੈ ਡਾਇਮੰਡ, ਅਸੀਂ ਪਹਿਲੇ ਵੀ ਕਰ ਚੁੱਕੇ ਹਾਂ। MCQ 'ਚ ਆ ਸਕਦੇ ਆ। ਲੈਸਚਰ, ਦੇ ਡੋਂਟ ਹੈਵ ਲੈਸਚਰ, ਦੇ ਡੋਂਟ ਹੈਵ ਸ਼ਾਈਨਿੰਗ ਸਰਫੇਸ। ਸੋਨੋਰਸ, ਨੋਨ ਸੋਨੋਰਸ ਹੁੰਦੀਆਂ ਨੇ, ਉਹ ਕਿਸੇ ਵੀ ਆਬਜੈਕਟ ਦੇ ਹਾਰਡ ਆਬਜੈਕਟ ਦਾ ਵਜਨ ਨਾਲ ਸਾਊਂਡ ਪ੍ਰੋਡਿਊਸ ਨਹੀਂ ਕਰਦੀਆਂ। ਕੰਡਕਟਿਵਿਟੀ, ਦੇ ਆਰ ਬੈਡ ਕੰਡਕਟਰ ਆਫ ਹੀਟ ਐਂਡ ਇਲੈਕਟ੍ਰਿਸਿਟੀ ਡਿਊ ਟੂ ਦ ਐਬਸੈਂਸ ਆਫ ਫ੍ਰੀ ਇਲੈਕਟ੍ਰੋਨਸ। ਯਾਦ ਰੱਖਣਾ ਹੈ ਵਾਈ ਦੇ ਆਰ ਬੈਡ ਕੰਡਕਟਰ, ਕਿਉਂਕਿ ਉਹਨਾਂ ਦੇ ਵਿੱਚ ਐਬਸੈਂਸ ਹੈ, ਫ੍ਰੀ ਇਲੈਕਟ੍ਰੋਨਸ ਹੁੰਦੇ ਹੀ ਨਹੀਂ। ਸੋ ਐਕਸੈਪਸ਼ਨ ਇਹਦੇ ਵਿੱਚ ਬਿਲਕੁਲ ਹੈ। ਗ੍ਰੇਫਾਈਟ ਜਿਹੜਾ ਹੈ ਨॉन ਮੈਟਲ ਹੈ, ਬਟ ਇਟ ਇਜ਼ ਅ ਵੈਰੀ ਗੁੱਡ ਕੰਡਕਟਰ ਆਫ ਇਲੈਕਟ੍ਰਿਸਿਟੀ। ਯਾਦ ਰੱਖਣਾ ਜਿਹੜੇ ਐਲੋਟ੍ਰੋਪਿਕ ਕਾਰਬਨ ਦੇ ਜਿਹੜੇ ਐਲੋਟ੍ਰੋਪਿਕ ਫਾਰਮ ਹੈ ਉਹ ਕਿਹੜੇ ਆ, ਡਾਇਮੰਡ, ਗ੍ਰੇਫਾਈਟ ਤੇ ਫਲੋਰੀਨਸ। ਤੇ ਉਹਨਾਂ ਵਿੱਚ ਜਿਹੜਾ ਗ੍ਰੇਫਾਈਟ ਹੈਗਾ ਵਾ ਉਹ ਕੀ ਹੈ, ਇਟ ਇਜ਼ ਅ ਗੁੱਡ ਕੰਡਕਟਰ ਆਫ ਇਲੈਕਟ੍ਰਿਸਿਟੀ, ਜਦ ਕਿ ਨॉन ਮੈਟਲ ਜਿਹੜੀ ਉਹ ਬੈਡ ਕੰਡਕਟਰ ਹੁੰਦੀ ਹੈ। ਇਟ ਇਜ਼ ਯੂਜ਼ਡ ਇਨ ਮੇਕਿੰਗ ਇਲੈਕਟ੍ਰੋਡਸ, ਪਹਿਲੇ ਵੀ ਕਰ ਚੁੱਕੇ ਹਾਂ। ਇਟ ਇਜ਼ ਡਿਊ ਟੂ ਦ ਪ੍ਰੈਜ਼ੈਂਸ ਆਫ ਫ੍ਰੀ ਇਲੈਕਟ੍ਰੋਨਸ ਇਨ ਗ੍ਰੇਫਾਈਟ। ਠੀਕ ਹੈ ਨਾ। ਔਰ ਸਟਰਕਚਰ ਦੇ ਕਰਕੇ ਜਿਹੜਾ ਉਹਦਾ ਹੈਗਜ਼ਾਗਨਲ ਰਿੰਗਸ ਵਾਲਾ ਸਟਰਕਚਰ ਹੁੰਦਾ ਨਾ, ਉਹਦੇ ਵਿੱਚ ਫ੍ਰੀ ਇੱਕ ਇਲੈਕਟ੍ਰੋਨ ਜਿਹੜਾ ਉਹ ਫ੍ਰੀ ਹੁੰਦਾ ਹੈ, ਉਹਦੇ ਕਰਕੇ ਇਹ ਜਿਹੜਾ ਗੁੱਡ ਕੰਡਕਟਰ ਹੈ। ਨੈਕਸਟ ਆ ਗਿਆ ਮੈਲੇਬਿਲਿਟੀ ਐਂਡ ਡਕਟਿਲਿਟੀ। ਨॉन ਮੈਟਲ ਆਰ ਨਾਈਦਰ ਮੈਲੇਬਲ ਨॉन ਡਕਟਾਈਲ। ਠੀਕ ਹੈ। ਡੈਂਸਿਟੀ, ਦੇ ਆਰ ਵੈਰੀ ਲੋ ਡੈਂਸਿਟੀ ਐਂਡ ਮੈਲਟਿੰਗ ਪੁਆਇੰਟ ਵੀ ਉਹਨਾਂ ਦੇ ਲੋ ਹੁੰਦੇ ਆ, ਅਸੀਂ ਪਹਿਲੇ ਡਿਸਕਸ ਕਰ ਚੁੱਕੇ ਹਾਂ। ਕੁਝ ਤੁਹਾਨੂੰ 1 ਮਾਰਕ ਜਾਂ 2 ਮਾਰਕਸ ਕੁਐਸਚਨ ਬਣ ਕੇ ਆ ਸਕਦਾ, ਤੇ ਤੁਸੀਂ ਉਹਦਾ ਆਰਾਮ ਨਾਲ ਰੀਜ਼ਨ ਦੇ ਸਕਦੇ ਹੋ। ਚਲੋ ਅੱਗੇ ਚੱਲਦੇ ਹਾਂ। ਐਕਸੈਪਸ਼ਨਸ ਤੁਹਾਨੂੰ ਦੱਸ ਦਿੱਤੀਆਂ ਪਹਿਲੇ। ਡਾਇਮੰਡ, ਗ੍ਰੇਫਾਈਟ, ਬੋਰੋਨ ਆਰ ਨॉन ਮੈਟਲ ਐਂਡ ਦੇ ਹੈਵ ਹਾਈ ਮੈਲਟਿੰਗ ਪੁਆਇੰਟ। ਠੀਕ ਹੈ। ਡਾਇਮੰਡ ਵੈਸੇ ਤਾਂ ਇਹਨਾਂ ਦੇ ਲੋ ਮੈਲਟਿੰਗ ਪੁਆਇੰਟ ਹੁੰਦੇ, ਪਰ ਜਿਹੜੇ ਡਾਇਮੰਡ, ਗ੍ਰੇਫਾਈਟ ਤੇ ਬੋਰੋਨ ਉਹਨਾਂ ਦੀ ਜਿਹੜੇ ਮੈਲਟਿੰਗ ਪੁਆਇੰਟ ਆ ਉਹ ਹਾਈ ਹੁੰਦੇ ਆ। ਹਾਂਜੀ ਅੱਗੇ ਦੇਖਦੇ ਹਾਂ। ਕਹਿੰਦਾ ਨॉन ਮੈਟਲਸ ਜਿਹੜੇ ਆ ਉਹ ਲੋ ਮੈਲਟਿੰਗ ਐਂਡ ਬੋਇਲਿੰਗ ਪੁਆਇੰਟ ਹੁੰਦਾ ਹੈ। ਕਿਉਂ ਹੁੰਦਾ ਹੈ? ਕਿਉਂਕਿ ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦਾ ਸਟਰਕਚਰ ਹੈ ਉਹ ਮੋਲੀਕੂਲਰ ਸੋਲਿਡ ਦੀ ਫਾਰਮ 'ਚ ਰਹਿੰਦੇ ਨੇ। ਉਹ ਮੋਲੀਕੂਲਰ ਸੋਲਿਡਸ ਦੇ ਫਾਰਮ 'ਚ ਹੁੰਦੇ ਨੇ, ਜਿਨ੍ਹਾਂ ਦੇ ਵਿੱਚ ਕੋਵਲੈਂਟ ਬੌਂਡਸ ਹੁੰਦੇ ਹਨ। ਔਰ ਸਾਨੂੰ ਪਤਾ ਕਿ ਜਿਹੜੇ ਆਇਨਿਕ ਬੌਂਡਸ ਜਿਨ੍ਹਾਂ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਜਿਹੜੇ ਆ ਹਾਈ ਮੈਲਟਿੰਗ ਐਂਡ ਬੋਇਲਿੰਗ ਪੁਆਇੰਟ ਹੁੰਦੇ ਨੇ, ਕਿਉਂਕਿ ਉਹ ਸਟਰੋਂਗ ਇਲੈਕਟ੍ਰੋਵੈਲੈਂਟ ਬੌਂਡ ਹੈ। ਤੇ ਜਿਹੜੇ ਕੋਵਲੈਂਟ ਬੌਂਡ ਹੁੰਦੇ ਆ ਉਹ ਸ਼ੇਅਰਿੰਗ ਦੇ ਨਾਲ ਬੌਂਡ ਬਣਦਾ, ਇਸ ਲਈ ਉਹਨਾਂ ਦੇ ਲੋ ਮੈਲਟਿੰਗ ਪੁਆਇੰਟ ਐਂਡ ਬੋਇਲਿੰਗ ਪੁਆਇੰਟ ਹੁੰਦੇ ਆ। ਔਰ ਜਿਹੜੇ ਨॉन ਮੈਟਲਸ ਹੁੰਦੇ ਆ ਉਹਨਾਂ ਦੇ ਵਿੱਚ ਮੋਲੀਕੂਲਰ ਸੋਲਿਡ ਦੇ ਸਟਰਕਚਰ ਹੁੰਦੇ ਆ, ਤੇ ਉਹਨਾਂ ਵਿੱਚ ਕੋਵਲੈਂਟ ਬੌਂਡਸ ਹੁੰਦੇ ਆ, ਜਿੱਦਾਂ ਕਿ ਫਾਸਫੋਰਸ ਹੈ P4, ਤੇ ਸਲਫਰ ਜਿਹੜਾ ਐਸਿਡ ਦੀ ਫਾਰਮ ਜਿਹੜਾ ਐਗਜ਼ਿਸਟ ਕਰਦਾ ਹੈ। ਸੋ ਅਸੀਂ ਜਿੱਦਾਂ ਦੇ ਐਗਜ਼ਾਮਪਲ ਦੇਖ ਲਿਆ ਕਿ ਜਿਹੜਾ ਫਾਸਫੋਰਸ ਦਾ ਐਗਜ਼ਿਸਟ ਹੈ P4 ਮੋਲੀਕੂਲਰ ਸੋਲਿਡ ਹੈ, ਉਹਨਾਂ ਵਿੱਚ ਕੋਵਲੈਂਟ ਬੌਂਡ ਨੇ। ਔਰ ਸਲਫਰ ਦਾ ਜਿਹੜਾ W ਸ਼ੇਪਡ ਹੈ, ਦੇਖੋ ਤੁਸੀਂ ਦੇਖ ਰਹੇ ਹੋ, ਔਰ ਐਸਿਡ